फ्रॉम एनी एज फ्रॉम एनी कंट्री मल्टीकल्चरल क्लब हैगा तुसी ज्वाइन कर सकदे हो। के लिए आखिरी पॉइंट, हेलो वेलकम टू आवर चैनल। आज वॉलीबॉल वेस्टर्न ऑस्ट्रेलिया की लीग के ग्रेडिंग मैच स्टार्ट है। आज हम आए हैं लॉफ्टर स्टेडियम और यहाँ दिखाएंगे आपको कि कैसे कितनी टीमें आती है और किस तरह से यहाँ की वॉलीबॉल की जो लीग है वो खेली जाती है, कैसे एक प्लेयर वॉलीबॉल लीग खेल करके स्टेट लेवल पर या इंटरनेशनल लेवल पर प्लेयर बन सकता है, कुछ बात भी करेंगे। विरसा क्लब आज ग्रेडिंग के दो मैच खेल रहे हैं, उनसे भी बात करेंगे। आप इस मशीन से 3 घंटे की कार की फ्री पार्किंग ले सकते हैं। सबसे पहले आपने प्रेस करना है ये, और उसके बाद आपने प्रेस करना है अपना रजिस्ट्रेशन नंबर। तो अपनी कार का नंबर है BIS8। टिकट प्रिंट होकर के आ गई है यहाँ। इस पर आपने हमेशा अपना रजिस्ट्रेशन नंबर ज़रूर चेक करना है कि BISHNY करेक्ट है। अगर आपका नंबर करेक्ट है तो आपको कोई टिकट या कोई जो चलान जिसको बोलते हैं कोई फ़ाइन नहीं आपको मिलेगा। अगर आपने ये टिकट नहीं लगाई है तो आपको जो है रेंजर फाइन दे सकता है। तो इसको डैशबोर्ड में लगाना है। ये जो आपकी टिकट है ये हमेशा ऐसे फ्रंट में दिखनी चाहिए, तो रेंजर जो है वो इस टिकट को रीड कर सकता है, तब आपको कोई फाइन या कोई टिकट नहीं मिलेगी। अब 3 घंटे की अपनी फ्री पार्किंग मिल गई है अपने को यहाँ पर। एंड लेट्स गो इनसाइड नाउ। मिस्टर वेल्स यहाँ दीवार से बाहर आने की कोशिश करते हुए पिछले काफ़ी वर्षों से ये प्रयास कर रहे हैं। किसी ने बनाने वाले ने देखो दीवार के अंदर आधा व्यक्ति बाहर और आधा अंदर। द टाइम मशीन मिस्टर वेल्स लॉफ्टर्स रिक्रिएशन सेंटर। ये आपका ड्रिंक फ्रिज, आप अपना कार्ड यूज कर सकते हैं, डोंट नीड टू वरी अबाउट कैश। जो भी आपने को ड्रिंक चॉकलेट कुछ भी लेना हो सब कुछ है यहाँ। मोस्टली जो वेन्यूज़ होते हैं यहाँ स्पोर्ट्स वेन्यूज़, उसमें ये फ़िल्टर वाटर लगा होता है, तो आप जस्ट अपनी रीयूजेबल जो वाटर बॉटल है वो ले आएँ और यहाँ से भर सकते हैं। यहाँ कैफ़े भी है, अपने कॉफ़ी फूड अगर कुछ लेना हो तो आप ले सकते हैं। आप देख सकते हैं यहाँ कुछ प्लेयर यहाँ खेल रहे हैं। ये वेन्यू है जहाँ कुछ लोग बैठ के देख रहे हैं, कुछ लोग खेल रहे हैं, बहुत सारी टीमें आई हुई है यहाँ। आज विरसा क्लब की वॉलीबॉल टीम वेस्टर्न ऑस्ट्रेलिया की वॉलीबॉल लीग दे विच ग्रेडिंग मैच खेल रही है। साढ़े नाल हैगी है टीम, आप इन्हों तो जानते हैं भी किवें एक प्लेयर या जूनियर प्लेयर या अडल्ट प्लेयर किवें लीग दे विच मैच खेड के स्टेट या नैशनल लेवल तक जा सकता। हरप्रीत विरसा क्लब बारे कुछ दसो जी। विरसा क्लब 10 to 12 साल पुराना है, तो ये मेन क्लब बनाया गया जिद कि कम्यूनिटी जोड़िया जाए जिद कि यंग बच्चे स्पोर्ट्स लिए इनवॉल्व किए जान। मेन फोकस स्पोर्ट्स पर रखा गया, तो ये कम्यूनिटी वर्क सोशल वर्क तो जिमें भंगड़ा गिद्धा ये भी कराया जाता है। टीम जी आप गल करिए 8-10 तरह दीम है जिद कि वॉलीबॉल है, बास्केटबॉल है, सोकर की जूनियर सीनियर टीम है, वो कुड़िया की नैटबॉल जूनियर सीनियर टीम हैगी है, तो नैक्सट ईयर असं ट्राई कर रहे हैं कि असी वॉलीबॉल की जूनियर टीम भी स्टार्ट करिए।
ਤੁਸੀਂ ਵਾਲੀਬਾਲ ਕਿੰਨੇ ਟਾਈਮ ਤੋਂ ਖੇਡ ਰਹੇ ਹੋ? ਇੰਡੀਆ ਵਿੱਚ ਵਾਲੀਬਾਲ ਖੇਡਦੇ ਸੀਗੇ ਕਿ ਇੱਥੇ ਆ ਕੇ ਖੇਡਣਾ ਸਟਾਰਟ ਕੀਤਾ? ਹਾਂਜੀ ਭਾਈ, ਮੈਂ ਇੰਡੀਆ 4 ਤੋਂ 5 ਸਾਲ ਇੰਡੀਆ ਵਾਲੀਬਾਲ ਖੇਡਿਆ। ਉਸ ਤੋਂ ਬਾਅਦ 'ਚ ਇੱਥੇ ਪਰਥ ਆ ਕੇ ਮੈਂ ਵਿਰਸਾ ਵਾਲੀਬਾਲ ਕਲੱਬ ਜੁਆਇਨ ਕੀਤਾ। ਆਲਮੋਸਟ 10 ਕੁ ਸਾਲ ਮੈਂ ਵਿਰਸੇ ਵਾਲੀਬਾਲ ਤੋਂ ਖੇਡ ਰਿਹਾ ਵਾਲੀਬਾਲ। ਵਿਰਸਾ ਕਲੱਬ ਨੇ ਕੋਈ ਵੱਡੀ ਟੂਰਨਾਮੈਂਟ ਤੁਸੀਂ ਕੋਈ ਕੱਪ ਜਿੱਤਿਆ ਵਾ ਕਦੇ? ਅਸੀਂ ਭਾਅ ਜੀ ਇੱਥੇ ਘੱਟ ਤੋਂ ਘੱਟ 10 ਤੋਂ 12 ਯਾਨੀ ਕਿ ਹਰ ਸਾਲ 10 ਤੋਂ 15 ਤੱਕ ਜਿਹੜੇ ਸੋਸ਼ਲ ਗੇਮ ਹੁੰਦੇ ਆ ਉਹਨਾਂ 'ਚ ਪਾਰਟੀਸਪੇਟ ਕਰਦੇ ਹਾਂ, ਜਿਹਦੇ 'ਚ ਕਿ ਫਸਟ ਈਅਰ ਅਸੀਂ ਸਟਾਰਟ ਕੀਤਾ ਸੀ ਕੋਹਲੀ ਤੋਂ, ਕੋਹਲੀ ਕੱਪ ਜਿੱਤਿਆ ਸੀਗਾ। ਉਹਦੇ 'ਚ ਆਲਮੋਸਟ ਅਸੀਂ ਕਿਸੇ 'ਚ ਵਿਨਰ ਰਹਿੰਦੇ ਹਾਂ, ਕਿਸੇ 'ਚ ਜਿਵੇਂ ਰਨਰ ਅਪ ਰਹਿ ਗਏ। ਆਲਮੋਸਟ ਐਵਰੀ ਈਅਰ ਆਹੀ ਕੁਛ ਚੱਲਦਾ ਰਹਿੰਦਾ। ਜਿਹੜੀ ਆਪਾਂ ਲੀਗ ਦੀ ਗ੍ਰੇਡਿੰਗ ਮੈਚ ਇੱਥੇ ਖੇਡ ਰਹੇ ਹਾਂ ਅੱਜ, ਇਹ ਲੀਗ ਦੇ ਵਿੱਚ ਜਿਹੜੀ ਵਾਲੀਬਾਲ ਵੈਸਟਰਨ ਆਸਟ੍ਰੇਲੀਆ ਦੀ ਲੀਗ ਆ, ਉਹਦੇ 'ਚ ਕਿਵੇਂ ਐਂਟਰ ਹੋਇਆ ਜਾਂਦਾ? ਕੀ ਟਰਮ ਐਂਡ ਕੰਡੀਸ਼ਨਸ ਹੈਗੇ ਆ? ਕਿਆ ਵਾਕਈ ਇਸ ਲੀਗ ਦੇ ਵਿੱਚ ਕੋਈ ਪਲੇਅਰ ਖੇਡ ਕੇ ਸਟੇਟ ਲੈਵਲ ਜਾਂ ਨੈਸ਼ਨਲ ਲੈਵਲ ਤੱਕ ਜਾ ਸਕਦਾ? ਇਹ ਬਹੁਤ ਗੁੱਡ ਪਲੇਟਫਾਰਮ ਹੈ ਜਿਹਦੇ 'ਚ ਕਿ ਭਾਵੇਂ ਤੁਸੀਂ ਵਾਲੀਬਾਲ ਸ਼ੁਰੂ ਕਰ ਰਹੇ ਹੋ ਜਾਂ ਤੁਸੀਂ ਬਹੁਤ ਚੰਗੇ ਵਾਲੀਬਾਲ ਦੇ ਪਲੇਅਰ ਹੋ, ਕਿਉਂਕਿ ਇਹਦੇ 'ਚ ਕਾਫੀ ਡਿਵੀਜ਼ਨ ਹੈ। ਜਿਵੇਂ ਸ਼ੁਰੂ 'ਚ ਹੁੰਦੀ ਹੈ ਸਟੇਟ ਲੀਗ ਟੀਮ, ਉਸ ਤੋਂ ਬਾਅਦ 'ਚ ਰਿਜ਼ਰਵ, ਉਸ ਤੋਂ ਬਾਅਦ 'ਚ 6 ਡਿਵੀਜ਼ਨਾਂ ਹੁੰਦੀਆਂ, 1, 2, 3, 4, 5, 6 ਡਿਵੀਜ਼ਨ। ਇਹਦੇ 'ਚ ਕੀ ਹਰੇਕ ਕਲੱਬ ਕੀ ਕਰਦੇ ਆ, ਫਰਵਰੀ 'ਚ ਟ੍ਰਾਇਲ ਸ਼ੁਰੂ ਕਰਦੇ ਆ, ਉਸ ਤੋਂ ਬਾਅਦ 'ਚ ਸਿਲੈਕਟ ਕਰਦੇ ਸਾਰੀਆਂ ਟੀਮਾਂ 'ਚ ਪਲੇਅਰ। ਜਿਹੜਾ ਜਿੰਨੀ ਪਰਫੋਰਮ ਕਰਦਾ ਉਸ ਹਿਸਾਬ ਨਾਲ ਉਹਨੂੰ ਸਿਲੈਕਟ ਕਰ ਲਿਆ ਜਾਂਦਾ। ਅਤੇ ਇਹਦੇ ਤੁਸੀਂ ਫੇਸਬੁੱਕ ਪੇਜ ਤੋਂ, ਵਿਰਸਾ ਵਾਲੀਬਾਲ ਫੇਸਬੁੱਕ ਪੇਜ ਤੋਂ, ਜਾਂ ਦੂਜੇ ਕਲੱਬ ਹੈਗੇ ਜਿਵੇਂ ਰੈਡਸ ਹੈਗਾ, ਰੋਜ਼ਮਾਈਨ ਹੈਗਾ, ਹਰੇਕ ਤਰ੍ਹਾਂ ਦੇ ਕਲੱਬ ਹੈਗੇ, ਉਹਦੇ 'ਚ ਤੁਸੀਂ ਯੰਗ ਬੱਚੇ ਨੂੰ ਵੀ ਜੁਆਇਨ ਕਰਾ ਸਕਦੇ ਹੋ। ਆਪਾਂ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਹਾਂ ਅਤੇ ਆਪਾਂ ਦੇਖ ਰਹੇ ਹਾਂ ਪਾਰਕਾਂ ਦੇ ਵਿੱਚ ਕਿਵੇਂ ਐਵਰੀ ਵੀਕਐਂਡ ਗੇਮ ਚੱਲ ਰਹੀ ਹੈ, ਬੱਚੇ ਖੇਡ ਰਹੇ, ਸਕੂਲਾਂ ਦੇ ਵਿੱਚ ਸਪੋਰਟਸ ਦਾ ਬਹੁਤ ਕੁਝ ਚੱਲਦਾ ਪਿਆ ਇੱਥੇ। ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜਵਾਕ ਨੂੰ, ਬੱਚੇ ਨੂੰ ਸਪੋਰਟਸ ਖੇਡਣੀ ਚਾਹੀਦੀ ਹੈ ਅਤੇ ਉਹਦਾ ਫਾਇਦੇ ਕੀ ਹੁੰਦੇ? ਮੇਰਾ ਭਾਅ ਜੀ ਮੰਨਣਾ ਹੈ ਕਿ ਸਪੋਰਟਸ ਇੱਕ ਐਵੇਂ ਦੀ ਚੀਜ਼ ਹੈ ਕਿ ਜੇ ਤੁਸੀਂ ਸ਼ੁਰੂ ਕਰ ਲੈਂਦੇ ਹੋ ਤਾਂ ਤੁਸੀਂ ਆਪਣਾ ਸਿਹਤ ਦਾ ਧਿਆਨ ਬਹੁਤ ਕਰਦੇ ਹੋ, ਕਿਉਂਕਿ ਹਮੇਸ਼ਾ ਹੀ ਜਦੋਂ ਤੁਸੀਂ ਖੇਡਦੇ ਹੋ ਤਾਂ ਤੁਹਾਡਾ ਸਰੀਰ ਤੁਹਾਨੂੰ ਦੱਸਦਾ ਵੀ ਤੁਸੀਂ ਕੀ ਵਰਕਆਊਟ ਕਰ ਰਹੇ ਹੋ, ਤੁਸੀਂ ਹੈਲਦੀ ਹੋ ਅਨਹੈਲਦੀ ਹੋ। ਫਿਰ ਦੂਜਾ ਇਨਵਾਇਰਮੈਂਟ ਹੁੰਦਾ, ਤੁਸੀਂ ਨਵੇਂ ਫਰੈਂਡ ਬਣਾਉਂਦੇ ਹੋ ਵੀ ਫਰੈਂਡਲੀ ਹੁੰਦਾ। ਫਿਰ ਇਹਦੇ 'ਚ ਇਹ ਹੁੰਦਾ ਟੀਮ ਗੇਮ ਹੁੰਦਾ, ਤੁਸੀਂ ਟੀਮ ਵਰਕ ਵੀ ਕਰਦੇ ਹੋ ਇਕੱਠੇ। ਫਿਰ ਇਹਦੇ 'ਚ ਤੁਸੀਂ ਰਿਲੇਸ਼ਨ ਬਣ ਜਾਂਦੇ ਹੋ, ਤੁਹਾਡੇ ਫੈਮਿਲੀ ਰਿਲੇਸ਼ਨ ਬਣ ਜਾਂਦੇ ਆ। ਅਤੇ ਮੈਨੂੰ ਤਾਂ ਇਹ ਲੱਗਦਾ ਵੀ ਹਰੇਕ ਬੰਦੇ ਨੂੰ ਇਹ ਖੇਡਣਾ ਚਾਹੀਦਾ। ਉਸ ਤੋਂ ਬਾਅਦ 'ਚ ਬੰਦਾ ਹਮੇਸ਼ਾ ਹੀ ਖਾਣ ਪੀਣ ਦਾ ਬਹੁਤ ਧਿਆਨ ਰੱਖਦਾ ਵੀ ਕੀ ਚੰਗਾ ਕੀ ਮਾੜਾ ਹੈ ਖਾਣ ਵਾਲਾ। ਹਰੇਕ ਜਵਾਕ ਨੂੰ ਸਪੋਰਟਸ ਨਾਲ ਜੋੜਨਾ ਚਾਹੀਦਾ। ਕੋਈ ਅਗਰ ਆਪਦੇ ਬੱਚੇ ਨੂੰ ਵਾਲੀਬਾਲ ਦੇ ਵਿੱਚ ਸਪੈਸ਼ਲੀ ਵਾਲੀਬਾਲ ਦੇ ਵਿੱਚ ਗੇਮ ਦੇ ਵਿੱਚ ਪਾਉਣਾ ਚਾਹੋ ਤਾਂ ਕੀ ਰਾਈਟ ਏਜ ਕੀ ਹੈ, ਕਿਹੜੀ ਏਜ ਦੇ ਵਿੱਚ ਜਿਹੜਾ ਜਵਾਕ ਆਉਂਦਾ ਉਹ ਵਧੀਆ ਸਕਿੱਲਸ ਆਪਦੇ ਡਿਵੈਲਪ ਕਰਦਾ? ਜੀ ਇਹਦੇ 'ਚ ਰਾਈਟ ਏਜ ਤਾਂ ਜਿੰਨਾ ਯੰਗ ਬੱਚਾ ਜੁਆਇਨ ਕਰੂਗਾ ਲਾਈਕ 7, 8, 9 ਈਅਰਸ, ਓਨਾ ਹੀ ਵਧੀਆ, ਕਿਉਂਕਿ ਉਹ ਬੇਸਿਕ ਚੀਜ਼ਾਂ ਬਹੁਤ ਛੇਤੀ ਲਰਨ ਕਰਦੇ ਜਵਾਕ ਹੁੰਦੇ ਜਿਹੜੇ। ਜਿਵੇਂ ਕਿ ਮੈਂ ਥੋੜ੍ਹਾ ਜਿਹਾ ਲੇਟ ਫਸਟ ਈਅਰ ਸ਼ੁਰੂ ਕੀਤਾ ਸੀ, ਪਰ ਮੈਨੂੰ ਬਹੁਤ ਪ੍ਰੋਬਲਮ ਆਈ ਸੀ ਬੇਸਿਕ ਚੀਜ਼ਾਂ ਸਿੱਖਣ ਵਾਸਤੇ। ਪਰ ਜਿੰਨਾ ਅਰਲੀ ਏਜ ਸ਼ੁਰੂ ਕਰੂਗਾ ਓਨਾ ਹੀ ਉਹਦਾ ਇੰਟਰਸਟ ਜ਼ਿਆਦਾ ਬਣੂਗਾ ਗੇਮ ਦੇ ਪ੍ਰਤੀ। ਇੱਕ ਉਹਦੀਆਂ ਜਿਹੜੀ ਬੇਸਿਕ ਚੀਜ਼ਾਂ ਉਹ ਆਲਰੇਡੀ ਕਲੀਅਰ ਹੋ ਜਾਂਦੀਆਂ, ਫਿਰ ਉਹਦਾ ਗੇਮ ਨਿਖਰਨਾ ਸ਼ੁਰੂ ਬਹੁਤ ਛੇਤੀ ਹੋ ਜਾਂਦਾ। ਵਿਰਸਾ ਕਲੱਬ ਦੇ ਵਿੱਚ ਕੋਈ ਪਾਰਟੀਕੁਲਰ ਕੁਛ ਹੈਗਾ ਜਾਂ ਕੋਈ ਵੀ ਕਮਿਊਨਿਟੀ ਵਿਰਸਾ ਕਲੱਬ ਨੂੰ ਜੁਆਇਨ ਕਰਕੇ ਖੇਡ ਸਕਦੀ? ਕੋਈ ਵੀ ਕਮਿਊਨਿਟੀ ਖੇਡ ਸਕਦੀ ਭਾਅ ਜੀ, ਇਹਦੇ 'ਚ ਕੁਛ ਨਹੀਂ ਗਾ। ਇੱਕ ਮੁੰਡਾ ਸਾਡਾ ਸ਼੍ਰੀਲੰਕਨ ਹੈ, ਉਹ 7-8 ਸਾਲ ਤੋਂ ਖੇਡਦਾ ਪਿਆ। ਇੱਕ ਮੁੰਡਾ ਅਫਗਾਨੀ ਖੇਡਦਾ ਪਿਆ, ਇੱਕ ਜਿਵੇਂ ਹੁਣ ਅਭੀ ਨੇ ਛੇਟਣਾ, ਇਹ 14-15 ਸਾਲ ਹੀ ਓਲਡ ਹੈ। ਅਤੇ ਐਵਰੀ ਵਨ ਵੈਲਕਮ, ਜੇ ਕੋਈ ਜੁਆਇਨ ਕਰਨਾ ਚਾਹੁੰਦਾ ਤਾਂ। ਫਰੋਮ ਐਨੀ ਏਜ, ਫਰੋਮ ਐਨੀ ਕੰਟਰੀ, ਮਲਟੀਕਲਚਰਲ ਕਲੱਬ ਹੈਗਾ, ਤੁਸੀਂ ਜੁਆਇਨ ਕਰ ਸਕਦੇ ਹੋ। ਮੋਰ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ ਵਿਰਸਾ ਫੇਸਬੁੱਕ ਪੇਜ ਤੋਂ। ਜੇ ਵਾਲੀਬਾਲ ਦੀ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਜਾ ਸਕਦੇ ਹੋ ਵਾਲੀਬਾਲ ਵੈਸਟਰਨ ਆਸਟ੍ਰੇਲੀਆ ਦੀ ਵੈਬਸਾਈਟ 'ਤੇ। ਥੈਂਕ ਯੂ ਵੈਰੀ ਮੱਚ ਗਾਈਜ਼, ਥੈਂਕਸ ਫੋਰ ਦਾ ਇਨਫੋਰਮੇਸ਼ਨ। ਹੋਪਫੁਲੀ ਇਹ ਕਈ ਪੇਰੈਂਟਸ ਜਿਹੜੇ ਹੈਗੇ ਆ ਜਿਹੜੇ ਲੁੱਕ ਫੋਰਵਰਡ ਕਰ ਰਹੇ ਆਪਣੇ ਬੱਚਿਆਂ ਨੂੰ ਗੇਮ 'ਚ ਪਾਉਣ ਦਾ, ਤਾਂ ਉਹਨਾਂ ਨੂੰ ਇਹ ਤੋਂ ਬੜੀ ਇਨਫੋਰਮੇਸ਼ਨ ਮਿਲੂਗੀ। ਥੈਂਕ ਯੂ ਵੈਰੀ ਮੱਚ ਗਾਈਜ਼, ਥੈਂਕ ਯੂ ਗਾਈਜ਼, ਥੈਂਕ ਯੂ ਭਾਅ ਜੀ। के लिए आखिरी पॉइंट, विरसा ने आज 2 मैच खेले क्वालिफाई, पहले रोजमाइन रैप्टर को हराया और अब ये खेल रहे लास्ट पॉइंट के लिए।
बेलकटा वाइल्ड कैट से एक और पॉइंट चाहिए, लेट्स सी। और ये पॉइंट भी दूसरी टीम को आ गया, तो अभी स्टिल दे नीड टू वेट फॉर अनदर वन मोर पॉइंट, लेट्स सी हाउ इट विल गो। एक और पॉइंट चाहिए अभी विरसा को, लास्ट पॉइंट। वेल डन बॉयज, दैट्स इट दैट्स इट दैट्स इट। और विरसा ने ये कर लिया लीग मैचेस के लिए क्वालिफाई, अपने दोनों मैच जीत लिए। गुड ऑन यू गाइस, वेरी गुड, सो नाइस, वेरी गुड वेरी गुड, ब्यूटीफुल, लुक एट दिस बॉयज, गुड ऑन यू। बड़ा इंटरेस्टिंग टूर्नामेंट लीग मैच के लिए, बड़े ही तगड़े कांटे के मुकाबले, सो नाइस। अभी भी देख सकते हैं आप दूसरी तरफ मैचेस चल रही हैं। गुड ऑन यू गाइस, थैंक यू वेरी मच गाइस, थैंक्स फॉर वॉचिंग, प्लीज लाइक शेयर एंड सब्सक्राइब आवर चैनल, थैंक यू। ऐसे ही आपके लिए और वीडियोज हम लेके आते रहेंगे, थैंक्स अगेन।